सिर्फ बोलना जिस पहले बोलना नहीं सिद्ध जो है यार ਉਹ ਭਾਈ ਯਾਰ ਹਰ ਪੌੜੀਆਂ ਤਾਂ ਚੜਨ ਦੀ ਕੋਈ ਉਤੋਂ ਨੇ ਬੱਚਾ ਫੜ ਕੇ ਥੱਲੇ ਲਿਆਉਣਾ ਹੈ ਇਹਦਾ ਮਕਸਦ ਕੀ ਤਾਂ ਪੌੜੀਆਂ ਚੜਨ ਦਾ भाई मेरा मैं इतनी देर इस कुड़ी ਨੂੰ ਹੱਥ ਨਹੀਂ ਲਾਇਆ ਬੁੱਢੀ ਨੂੰ ਜਿੰਨੀ ਦੇਰ ਇਹਨੇ ਕੋਈ ਕਾਰਵਾਈ ਨਹੀਂ ਪਾਈ ਤੂੰ ਇਹਦੇ ਪਿੱਛੇ ਹੀ ਰਿਹਾ ਇਹਨੂੰ ਨਹੀਂ ਪਤਾ ਵੀ ਕੋਈ ਆਇਆ ਮੈਂ ਕਿਹਾ ਜਿੰਨੀ ਦੇਰ ਇਹ ਉੱਤੇ ਜਾਏਗੀ ਫਿਰ ਹੀ ਮੈਂ ਇਹਨੂੰ ਫੜਾਂ ਕਿੱਧਰ ਘਰ ਜਾਂਦਾ ਇਹਨੇ ਚੁੱਕ ਲਿਆ ਸੀ ਬੱਚਾ ਛੱਡੀ ਆ ਪੌੜੀਆਂ ਚੜਦੀ ਆ